ਹੈਲੋ ਗਾਇਜ਼, ਵੈਲਕਮ ਟੂ ਮਾਈ ਚੈਨਲ। ਅੱਜ ਦੀ ਵੀਡੀਓ ਤੁਹਾਨੂੰ ਮੈਂ ਦਿਖਾਵਾਂਗਾ ਮੈਂ ਕਿਸ ਤਰ੍ਹਾਂ ਇੱਕ ਪੁਰਾਣੀ ਕੰਪਿਊਟਰ ਦੀ ਅਤੇ ਇੱਕ ਪੁਰਾਣੇ ਸਰਵਰ ਦੀ ਪਾਵਰ ਸਪਲਾਈ ਨੂੰ ਇੱਕ ਰੈਗੂਲਰ ਪਾਵਰ ਸਪਲਾਈ 'ਚ ਬਦਲਣਗੇ, ਜੋ ਕਿ ਸਾਨੂੰ ਸਾਡੇ DIY ਪ੍ਰੋਜੈਕਟਸ ਵਿੱਚ ਕੰਮ ਆ ਸਕਦੀ। ਮੈਂ ਚਾਹੁੰਦਾ ਸੀ ਕਿ ਮੈਂ ਇੱਕ ਪੁਰਾਣੀ ਚੀਜ਼ ਨੂੰ ਰੀਸਾਈਕਲ ਕਰਕੇ ਉਹਨੂੰ ਮੈਂ ਰੀਯੂਜ਼ ਕਰਾਂ, ਅਤੇ ਮੇਰੇ ਕੋਲ ਦੋ ਪਾਵਰ ਸਪਲਾਈਆਂ ਪਈਆਂ ਸੀਗੀਆਂ। ਪਹਿਲਾਂ ਮੈਂ ਟਰਾਈ ਕੀਤੀ, ਲੇਕਿਨ ਇਹਦੇ 'ਚ ਆਈ ਥਿੰਕ ਇਹ ਵਰਕਿੰਗ ਕੰਡੀਸ਼ਨਸ ਨਹੀਂ ਹੈਗੀ, ਸੋ ਮੈਨੂੰ ਥਰੋ ਦਿਸ ਅਵੇ। ਅਤੇ ਮੇਰੇ ਕੋਲ ਇੱਕ ਐਕਸਟਰਾ ਪਈ ਹੈ ਜੋ ਕਿ ਡੈਲ ਬ੍ਰਾਂਡ ਦੀ ਹੈ, ਅਤੇ ਤੁਸੀਂ ਦੇਖ ਸਕਦੇ ਹੋ ਇਹ 12 ਵੋਟ ਡਿਲੀਵਰ ਕਰ 12 ਵੋਟ ਅਤੇ 10 ਐਂਪੀਅਰ ਡਿਲੀਵਰ ਕਰ ਸਕਦੀ ਹੈ, ਅਤੇ 5 ਵੋਟ ਅਤੇ 12 ਐਂਪੀਅਰ ਡਿਲੀਵਰ ਕਰ ਸਕਦੀ ਹੈ, which is more than enough। ਸਾਨੂੰ ਅਕਸਰ ਈਵਨ ਮੇਰੇ 3D ਪ੍ਰਿੰਟਰ ਵੀ ਨੂੰ ਅਰਾਊਂਡ 7 ਐਂਪੀਅਰ ਚਾਹੀਦੇ ਨੇ, ਜੋ ਕਿ ਠੀਕ ਹੈ, ਮਤਲਬ ਮੇਰੇ ਇਹ DIY ਪ੍ਰੋਜੈਕਟਸ ਦੇ ਕੰਮ ਆ ਸਕਦੀ ਹੈ। ਇਹ ਇੱਕ 10 ਪਿਨ ਪਾਵਰ ਸਪਲਾਈ ਹੈ, ਜੋ ਕਿ ਆਈ ਥਿੰਕ ਇਹ ATX ਵਰਜ਼ਨ 1 ਆ, ਅਤੇ ਇਹਦੇ ਵਿੱਚ ਕਾਫੀਆਂ ਕੇਬਲਾਂ, ਬਟ ਤੁਸੀਂ ਕਨਫਿਊਜ਼ ਨਾ ਹੋ ਤਾਂ ਮੈਂ ਦੱਸ ਸਾਰਾ ਕਿ ਸਟੈਪ ਬਾਈ ਸਟੈਪ ਦੱਸਾਂਗਾ ਵੀ ਸਾਰੀਆਂ ਕੇਬਲ ਕਿੱਦਾਂ ਸੋਲਡ ਕਰਕੇ ਤੁਸੀਂ ਇੱਕ ਯੂਜ਼ੇਬਲ ਪਾਵਰ ਸਪਲਾਈ ਬਣਾ ਲਈ ਹੈ। ਸੋ ਪਲੀਜ਼ ਕੀਪ ਵਾਚਿੰਗ। ਸੋ ਸਭ ਤੋਂ ਪਹਿਲਾਂ ਤੁਸੀਂ ਮੇਕ ਸ਼ੋਰ ਕਰਨਾ ਕਿ ਇਹ ਡਿਸਕਨੈਕਟਡ ਆ, ਪਾਵਰ ਦਾ ਨਹੀਂ ਹੈਗਾ ਕਿਸੇ ਅਤੇ please do not touch any electrical equipments। ਕਿਸੇ ਵੀ ਇਲੈਕਟ੍ਰੀਕਲ ਕੰਪੋਨੈਂਟ ਨੂੰ ਟੱਚ ਨਾ ਕਰਨਾ, ਕਿ ਕੈਪੈਸਿਟਰ ਵਗੈਰਾ ਇਸ ਤਰ੍ਹਾਂ ਦੇ ਫੁੱਲੀ ਚਾਰਜ ਹੋ ਸਕਦੇ ਆ। ਟੱਚ ਕਰਨ ਤੋਂ ਪਹਿਲਾਂ ਉਹਨੂੰ ਡਿਸਚਾਰਜ ਕਰ ਲੈਣਾ ਚਾਹੀਦਾ ਹੈ, ਇਸ ਲਈ ਪਲੀਜ਼ ਕਿਸੇ ਚੀਜ਼ ਨੂੰ ਟੱਚ ਨਾ ਕਰਨਾ। ਸੈਕਿੰਡ ਸਟੈਪ ਦੇ ਵਿੱਚ ਤੁਸੀਂ ਸਾਰੀਆਂ ਕੇਬਲਾਂ ਨੂੰ ਅਨਟਾਈ ਕਰ ਦੇਣਾ। ਮੇਰੇ ਕੋਲ ਜਿਹੜੀ ਪਾਵਰ ਸਪਲਾਈ ਸੀ ਇਹ ਇੱਕ 20 ਪਿਨ ਪਾਵਰ ਸਪਲਾਈ ਸੀ। ਇਹ 20 ਪਿਨ ATX ਪਾਵਰ ਸਪਲਾਈ ਇੱਕ ਸਟੈਂਡਰਡ ਪਾਵਰ ਸਪਲਾਈ ਹੁੰਦੀ, ਅਤੇ ਇਹਨਾਂ ਦੀ ਵਾਇਰਿੰਗ ਪਿਨ ਆਊਟ ਹੁੰਦਾ, ਉਹ ਸਾਰਿਆਂ ਦਾ ਸੇਮ ਹੁੰਦਾ। ਅਤੇ ਤੁਸੀਂ ਇੰਟਰਨੈਟ 'ਤੇ ਗੂਗਲ ਸਰਚ ਵੀ ਕਰੋਗੇ 20 ਪਿਨ ATX ਪਾਵਰ ਸਪਲਾਈ ਪਿਨ ਆਊਟ, ਤੁਹਾਨੂੰ ਸਰਚ 'ਚ ਆ ਜਾਏਗਾ ਵੀ ਇਹ ਹਰ ਤਾਰ ਦਾ ਕੀ ਕੰਮ ਹੈ। ਇੱਕ ਵਾਰ ਜੇ ਸਾਰੀਆਂ ਕੇਬਲ ਟਾਈਸ ਉਤਾਰ ਲਈਆਂ, ਤੁਸੀਂ ਹਰ ਕੇਬਲ ਨੂੰ ਕਲਰ ਵਾਈਜ਼ ਸੋਰਟ ਕਰਨਾ ਵਾ, ਅਤੇ ਬੜੇ ਕੇਅਰਫੁਲੀ ਸਾਰੀਆਂ ਤਾਰਾਂ ਨੂੰ ਉਹਨਾਂ ਦੇ ਕਲਰ ਦੇ ਅਕੋਰਡਿੰਗ ਸੈਪਰੇਟ ਕਰਨਾ। ਫਸਟ ਮੇਰੇ ਕੋਲ 4 ਮੇਨ ਵਾਇਰਸ ਦੇ ਲਈ ਮੈਂ 4 ਹੋਲਸ ਕੱਢੇ ਨੇ, ਪਲੱਸ ਇੱਕ ਓਨਰ ਨੂੰ ਉਸ ਵਿੱਚ ਮੈਂ ਲਗਾ ਲਿਆ, ਜਿਹਦੀ ਤੁਹਾਨੂੰ ਮੈਂ ਬਾਅਦ 'ਚ ਦੱਸਾਂਗਾ ਵੀ ਇਹ 'ਚ ਕਿਹੜੀਆਂ ਵਾਇਰਾਂ ਲੱਗੀਆਂ ਨੇ। ਸੋ ਨੈਕਸਟ ਸਟੈਪ ਇਜ਼ ਕਿ ਮੈਂ ਪਲੇਟ ਨੂੰ ਇੱਥੇ ਮਾਊਂਟ ਕਰਨਾ, ਤਾਂ ਕਿ ਮੈਂ ਈਜ਼ੀਲੀ ਸਾਰੀਆਂ ਵਾਇਰਸ ਨੂੰ ਐਕਸੈਸ ਕਰ ਸਕਾਂ। ਮੈਂ ਸਾਰੀਆਂ ਵਾਇਰ ਨੂੰ ਗਰੁੱਪ ਕਰਕੇ ਉਹਨਾਂ ਨੂੰ ਉਹਨਾਂ 'ਤੇ ਕਨੈਕਟਰ ਲਾਤੇ ਨੇ। ਸੋ ਬਲੈਕ ਵਾਲੀ ਅਲੱਗ ਕਰਨੀ, ਔਰੇਂਜ ਵਾਲੀ ਅਲੱਗ ਕਰਨੀ, ਰੈਡ ਵਾਲੀ ਅਲੱਗ ਕਰਨੀ, ਅਤੇ ਯੈਲੋ ਵਾਲੀਆਂ ਅਲੱਗ ਕਰਨੀਆਂ। ਹੁਣ ਸਾਡੇ ਕੋਲ 5 ਵਾਇਰਾਂ ਬਚਦੀਆਂ, 4 ਵਾਇਰਾਂ ਬਚਦੀਆਂ ਪਿੱਛੇ। ਗ੍ਰੀਨ
blue, green, purple and grey। ਹੁਣ ਜਿਹੜੀ ਗ੍ਰੀਨ ਵਾਇਰ ਆ ਉਹ ਯੂਜ਼ ਹੁੰਦੀ ਆ ਪਾਵਰ ਸਪਲਾਈ ਨੂੰ ਟਰਨ ਔਨ ਕਰਨ ਵਾਸਤੇ। ਇਹਨੂੰ ਤੁਸੀਂ ਸਿਰਫ ਗਰਾਊਂਡ ਦੇ ਨਾਲ ਕਨੈਕਟ ਕਰਨਾ ਹੁੰਦਾ, ਕਿਸੇ ਵੀ ਗਰਾਊਂਡ ਕੇਬਲ ਨਾਲ ਕਨੈਕਟ ਕਰ ਦਿਓ, ਤੁਹਾਡੀ ਪਾਵਰ ਸਪਲਾਈ ਔਨ ਹੋ ਜਾਏਗੀ। ਬਲੂ ਵਾਇਰ ਹੁੰਦੀ ਤੁਹਾਡੀ -12 ਜੋ ਕਿ ਅਸੀਂ ਨਹੀਂ ਯੂਜ਼ ਕਰਦੇ। ਪਰਪਲ ਹੈਗੀ ਤੁਹਾਡੀ ਸਟੈਂਡ ਬਾਈ, ਉਹ ਵੀ ਅਸੀਂ ਯੂਜ਼ ਕਰਦੇ। ਅਤੇ ਗ੍ਰੇ ਵਾਇਰ ਦਾ ਇਹ ਵੀ ਅਸੀਂ ਯੂਜ਼ ਨਹੀਂ ਕਰਦੇ, ਹੈਗਾ ਪਾਵਰ ਕਿ ਪਾਵਰ ਸਪਲਾਈ ਓਕੇ ਹੈ ਕਿ ਨਹੀਂ ਦੱਸੇ। ਸੋ ਆਹ ਤਿੰਨ ਵਾਇਰ ਸਾਡੇ ਕੋਈ ਯੂਜ਼ ਨਹੀਂ ਹੈਗੀ, ਨਾ ਅਸੀਂ ਮਾਈਨਸ ਯੂਜ਼ ਕਰਨੀ ਨਾ ਕਿ ਹੋਰ। ਸੋ ਮੈਨੂੰ ਦਾ ਨੋਟ ਲਾ ਕੇ ਸਾਈਡ पर रखना। सो I'm going to use these wire, green wire से लगाना switch, green wire से लगाना switch जो कि पावर सप्लाई टर्न ऑन ऑफ करे। सो थोड़ा सिंपल से जो अच्छा करने लगनी क्योंकि पावर से बहुत बुरी ला दी है। मैं सोचना भी थी मैं सिर्फ एक्रेलिक से शीट लाने लगे जिस मैं अटैच करूँगा स्विच ਤੇ क्योंकि मेरे को वो एक्सपेंसिव एक्ट्रेस नहीं सी तो मैं सिर्फ वो लो बजट पावर सप्लाई बनाने लगे सी। तो मैं आ बोर्ड यूज़ करूँगा जो कि मेरे एज ए टर्मिनल यूज़ होंगे। पावर ऑन ऑफ बटन लग गया। सो मैं सामने को दोबारा दिखा रही हूँ। मेरी ग्रीन वायर अटैच्ड है टर्न ऑन ऑफ स्विच के नाल। ग्रीन वायर शॉर्ट करना होगा, शॉर्ट करना ग्राउंड के नाल ब्लैक। सो मेरी सारियां ग्राउंड केबल्स कनेक्टिंग में टर्मिनल फर्स्ट टर्मिनल में मेरी सारियां 3.3 वोल्ट्स कनेक्टेड ने, सारियां 5 वोल्ट्स वाली तार कनेक्टेड ने, 8 टर्मिनल में सारियां 12 वोल्ट्स कनेक्टेड ने लास्ट टर्मिनल। सो फ्रंट पे 12 वोल्ट्स, 5 volt, 3 volt and ground, and then turn on and off switch. सारी वायरिंग करने तो बाद सारे 12 वोल्ट 5 वोल्ट 3 वोल्ट एंड कॉमन ग्राउंड लगाने तो बाद टर्न ऑन लगाने तो बाद ये फिर भी अजे पावर सप्लाई कम नहीं करी क्योंकि ये पावर सप्लाई नू प्रॉपर काम करने डमी लोड देना पैंदा। मतलब पावर सप्लाई दसना पैंदा कि एक किसी एक होर सर्किट नाल अटैच है जो कि पावर पुल करूँगा। अगर हम इस टाइम टर्न ऑन करके कोई भी 12 वोल्ट की चीज़ में अटैच करा या 3 वोल्ट का तो इमीडिएटली वो मेरी पावर सप्लाई ट्रिप कर जाएगी, वो चलना बंद हो जाएगी। तो उसके मैं की किया, मेरे को एक जिग जैक डमी रजिस्टर लगा सकती है। मेरे को एक एक LED स्ट्रिप पई है जो कि 5 वोल्ट से चलती है। देख सकते हैं 5 वोल्ट कनेक्ट लगता फोन चार्ज जो होंगे। तो मैं ये 5 वोल्ट की LED स्ट्रिप मैं तो लगा दूँगा एज ए डमी लोड। तो ये ऑल्सो चंगी भी लगेगी मेरी पावर सप्लाई। तो ऑल्सो एज ए इंडिकेटर भी एक्ट कर सकती है कि मेरी जी पावर सप्लाई है वो ऑन हो गई है। सो लेट्स फिर मैं तुम दिखा देना किस तरह लगती है। फ्रंट तो मैं इस तरह होती है, पीछे मेरी स्ट्रिप बेस करती है।
So power supply ਕੰਮ ਕਰ ਰਹੀ ਹੈ। टर्मिनल्स में टकरनी पे हाँ हैंड कैप्स लगा रहे हैं ताकि गलती ना किसी और चीज़ ना टच ना हो। आंदा ही होगी मैं तो ज़्यादा खर्चा नहीं किया। स्क्रू में पे सीगे सिर्फ मैं हैंड कैप्स लगे ने जो कि होम डिपो या किसी और शॉप तो बहुत चीप मिल जाते हैं। बाकी सारा प्लास्टिक शीट मैं रिसाइकल की थी चाहे बहुत लो कॉस्ट और बेंच टॉप पावर सप्लाई है जिसकी कई प्रोजेक्ट्स यूज़ कर सकते हैं।